इस वेले की वड्डी खबर लुधियाना दे विच पंसारी की दुकान ते जोरदार धमाका होया। लोगों का कहना है कि इत्थे नजायज तरीके दे नाल पोटाश वेची जांदी सी। धमाके की आवाज दे नाल पूरा इलाका सहम गया है। इस धमाके दे विच एक नौजवान बुरी तरह जख्मी होया है। पुलिस का कहना है कि यह शॉर्ट सर्किट दे नाल अग लगी है। लुधियाना के गिल चौंक इलाके दे विच धमाके दे नाल पूरा इलाका सहम गया है। धमाके की आवाज इन्नी ज्यादा सी कि पूरे इलाके दे विच सुनाई दिती है। जदों इस संबंधी आम लोगों के नाल गलबात की गई तो उन्हों का कहना से कि लंबे समय तो इस पंसारी की दुकान के इलीगल तरीके दे नाल पोटाश वेची जाती सी, जिस दे नाल जोरदार धमाका होया। इस धमाके दे विच एक नौजवान गंभीर रूप दे विच जख्मी होया, जिसनों इलाज के लिए सिविल हस्पताल दे विच भर्ती करवाया गया। दूजे पासे जदों डिवीजन नंबर 6 दे SHO दे नाल गलबात की गई है तो उन्हों का कहना है कि शॉर्ट सर्किट के नाल यह हादसा वापरिया है। जेकर कोई इलीगल तरीके दे नाल पोटाश वेचण की गल सामने आती है तो उसकी जांच की जाएगी तो बनती कार्रवाई की जाएगी। ये गली नंबर 2 के आस पास दुकान हैगी है, राजपंसारी नाम से, उस दुकान में होया है। इन्हें धमाका होया, हाले होर वड्डा हादसा हो सकता है जी। आस पास के दुकानदार या होर सज्जन मित्र मिल के उन्हों मौके पर ना संभालते, लोगों ने बहुत सहयोग किया सारिया ने आस पास, तो बड़ा वड्डा हादसा होने बचाया। एकोदम धमाका होया और बहुत सारा धुआं निकलिया। इन्हों का एक वर्कर है, वह भी काफ़ी झुलस गया, जिन्होंने हूँ इन्होंने अंडरग्राउंड किया होया। ना ही इतने हाले तक पुलिस ने कोई मरीज की बयान लिते हैं तो ना ही इस तरह कुछ होया है। असी यही इतने आए थे SHO साहब को दरखास्त दें भी इन्हें जो भी सही कार्रवाई की जाए ता कि अगों तो उस तरह के कोई हादसे ना हो सकन। बड़ा भीड़ भाड़ वाला इलाका है, लगता है भी पुलिस इस मामले में दबाने फिरती पई है। ब्रदर मैं कंप्लेट की हूँ, मैं SHO साहब को मिलन आया वा, तो SHO साहब ने साड़ी गल सुनी है, उन्होंने भरोसा दिता कि तुहाडी गल ते असीं बिल्कुल पूरी तरह सही कार्रवाई करांगे। बाकी हुण देखो सर, IO साहब बड़े तरीके गलत तरीके IO साहब ने सानू कोई सहयोग नहीं दिता। असी काफ़ी देर पहले उन्होंने कंप्लेंट की और बहुत देर बाद आए और फिर तो भी उन्होंने साड़ी कोई सहयोग ना ही उन्होंने अंदर बढ़ के देखने की कोशिश की। साढ़े जो कहने तो बाद इवन सानू धमकाया कि तुसीं वीडियो क्यों बना रहे हो, ठीक है। उन्होंने कोई सानू ना ही उन्होंने हुण तक जिहड़ा भी जख्मी है उनका कोई बयान लिया, जबकि इस घटना होए नूं लगभग 2 घंटे हो चुके हैं। तुसीं दस्सो कि 2 घंटे के या उस तो पहले भी 1-1.5 घंटे के जिहड़ा उन्होंने पोटाश नूं इर्द बुर्द कर दिता ਤਾਂ ਕਿ ਮੌਕੇ 'ਤੇ ਕੋਈ ਸਬੂਤ ਨਾ ਲੱਗ ਸਕੇ। ਲੱਗਦਾ ਵੀ ਅਫਸਰਾਂ ਨੂੰ ਇਮਾਨਦਾਰ ਅਫਸਰ ਨੂੰ ਭੇਜਣਾ ਚਾਹੀਦਾ ਜਿਹੜਾ ਕਾਰਵਾਈ। ਦੇਖੋ ਜੀ, ਮੈਂ ਚਾਹੁੰਦਾ ਕਿ ਦੇਖੋ ਕੱਲ੍ਹ ਨੂੰ ਹਾਦਸਾ ਕਿਸੇ ਨਾਲ ਵੀ ਹੋ ਸਕਦਾ, ਭੀੜ ਭਾੜ ਵਾਲਾ ਇਲਾਕਾ ਵੈ, ਕੱਲ੍ਹ ਨੂੰ ਕਿਸੇ ਡਿਪਾਰਟਮੈਂਟ ਦਾ ਬੱਚਾ ਵੀ ਉੱਥੇ ਘੁੰਮ ਸਕਦਾ, ਕਿਸੇ ਡਿਪਾਰਟਮੈਂਟ ਦਾ ਪ੍ਰਧਾਨ ਪਰਿਵਾਰ ਵੀ ਉੱਥੇ ਹੋ ਸਕਦਾ ਵੈ। ਇਸ ਕਰਕੇ ਜੋ ਸਹੀ ਕਾਰਵਾਈ ਕੀਤੀ ਜਾਵੇ। IO ਦਾ ਕੀ ਨਾਮ ਹੈ? ਸ਼ਾਇਦ ਹਰਪ੍ਰੀਤ ਸਿੰਘ ਜੀ ਹੈ। ਸ਼ਾਇਦ ਮੈਨੂੰ ਕੀ ਵੇਚਦੇ ਕੀ ਸੀ ਸਰ? ਸਾਨੂੰ ਜੋ ਆਸ ਪਾਸ ਹੁਣ ਲੋਕਾਂ ਨੇ ਦੱਸਿਆ ਕਿ ਇੱਥੇ ਪੋਟਾਸ਼ ਵੇਚਦੇ ਸੀ, ਜਿਹੜੀ ਕਿ ਅੱਜ ਕੱਲ੍ਹ ਉਹ ਸਰੀਏ ਵਿੱਚ ਪਾ ਕੇ ਪਟਾਕਾ ਜਿਹਾ ਕਰਦੇ ਨੇ, ਜਿਹੜੀ ਕਿ ਇੱਕ ਇਨਲੀਗਲ ਹੈ। ਔਰ ਮਤਲਬ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ, ਆਸ ਪਾਸ ਸਾਰੇ ਲੋਕਾਂ ਨੇ ਇਹ ਕਿਹਾ ਕਿ ਪੋਟਾਸ਼ ਵੇਚਦੇ ਸੀ, ਉਹ ਪੋਟਾਸ਼ ਦਾ ਧਮਾਕਾ ਹੋਇਆ। ਲੱਗਦਾ ਵੀ ਪੋਟਾਸ਼ ਨੂੰ ਗਲਤ ਇਸਤੇਮਾਲ ਕੀਤਾ। ਬਿਲਕੁਲ ਗਲਤ ਇਸਤੇਮਾਲ ਕਰ ਰਹੇ ਸੀ ਜੀ, ਬਿਲਕੁਲ ਇਹ ਇਨਲੀਗਲ ਹੈ, ਕੋਈ ਬੰਦਾ ਵੇਚ ਨਹੀਂ ਸਕਦਾ। ਜਿਹੜੀ ਕਿ IO ਸਾਹਿਬ ਕਹਿੰਦੇ ਜੀ ਸਿਰਫ ਇੱਕ ਗੰਧਕ ਹੈ, ਗੰਧਕ ਸਾਰੇ ਪੰਸਾਰੀ ਵੇਚਦੇ, ਆਸ ਪਾਸ 5-6 ਦੁਕਾਨਾਂ ਪੰਸਾਰੀ ਆਉਂਦੀਆਂ ਨੇ। ਗੰਧਕ ਨਾਲ ਕਦੇ ਕੋਈ ਇਸ ਤਰ੍ਹਾਂ ਇਕੱਲਾ ਧਮਾਕਾ ਨਹੀਂ ਹੁੰਦਾ, ਜਦੋਂ ਅਸੀਂ ਪੋਟਾਸ਼ ਨੂੰ ਮਿਕਸ ਕਰਦੇ ਹਾਂ ਤਾਂ ਇਹ ਧਮਾਕਾ ਹੁੰਦਾ ਹੈ। ਜਿਹੜਾ ਬੰਦਾ ਸੜਿਆ, ਹਾਂਜੀ ਬਿਲਕੁਲ ਸੜ ਗਿਆ, ਫੇਸ ਵੀ ਉਹਦਾ ਸੜ ਗਿਆ, ਤੁਸੀਂ ਉਸ ਬੰਦੇ ਦਾ ਫੇਸ ਦੇਖ ਕੇ ਅੰਦਾਜ਼ਾ ਲਗਾ ਸਕਦੇ, ਅਸੀਂ ਉਹਦੀ ਵੀਡੀਓ ਵੀ ਦੇ ਦਾਂਗੇ ਕਿ ਇਹ ਧਮਾਕੇ ਨਾਲ ਬਲਾਸਟ ਹੋਇਆ, ਸਾਰਾ ਝੁਲਸਿਆ, ਨਾ ਕਿ ਕੋਈ ਸ਼ਾਰਟ ਸਰਕਟ ਜੱਗ ਲੱਗਣ ਨਾਲ। ਕਿਆ ਧਰਮੀਤ ਸਿੰਘ ਕਰਕੇ ਨਾਮ ਆ, ਕਿਉਂ ਦਬਾ ਕਿਉਂ ਪਾ ਰਿਹਾ ਸੀ ਜੀ? ਪਤਾ ਨਹੀਂ, ਕਿਸੇ ਉਹਨਾਂ ਕੋਲੋਂ ਉਹਨਾਂ ਨੇ ਫੋਨ ਕਰਾਇਆ, ਸ਼ਾਇਦ ਉਹਨਾਂ ਦੇ ਕੋਈ ਪੋਲੀਟੀਕਲ ਲਿੰਕ ਕਾਫੀ ਹੈਗੇ ਆ, ਇਸੇ ਕਰਕੇ ਹੀ ਉਹ ਹਾਲੇ ਤੱਕ ਉਹਨਾਂ ਨੂੰ ਮਤਲਬ। ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਦੁਕਾਨ ਦਾ ਬਿਜਲੀ ਕਨੈਕਸ਼ਨ ਵੀ ਕੱਟਿਆ ਹੋਇਆ 2-3 ਸਾਲਾਂ ਪਹਿਲਾਂ ਤੋਂ, ਔਰ ਇਹ ਆਸ ਪਾਸ ਤੋਂ ਇਨਲੀਗਲ ਬਿਜਲੀ ਜਾਂ ਤਾਂ ਕੁੰਡੀ ਲਗਾ ਕੇ ਜਾਂ ਨਾਲ ਹੀ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਇੱਕ ਜੁੱਤੇ ਦੀ ਦੁਕਾਨ ਹੈ ਉਹਨਾਂ ਕੋਲ ਲੈ ਕੇ ਯੂਜ਼ ਕਰਦਾ ਵੈ, ਇਸ ਕਰਕੇ ਇਹਦੇ ਵੀ ਦੇਖਿਆ ਜਾਵੇ ਸ਼ਾਇਦ ਉਸ ਕਰਕੇ ਵੀ ਹੋ ਸਕਦਾ। ਜਿਹਨਾਂ ਨੇ ਲੈਟ ਦਿੱਤੀ ਉਹਨਾਂ ਦੇ ਕਾਰਵਾਈ ਦੀ ਮੰਗ ਕਰਦੇ ਹੋ? ਦੇਖੋ ਜੀ, ਜੋ ਕਾਨੂੰਨ ਤੌਰ ਤੇ ਕਾਨੂੰਨੀ ਲੈਟ ਦੇ ਜੋ ਵੀ ਗੈਰ ਕਾਨੂੰਨੀ ਤੌਰ ਤੇ ਕੰਮ ਹੈ, ਕਿਸੇ ਵੀ ਕੋਈ ਕਰਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਕੀ ਹੁਣ ਕੀ ਮੰਗ ਹੈ ਤੁਹਾਡੀ? ਸਾਡੀ ਮੰਗ ਇਹ ਹੈ ਕਿ ਸਾਨੂੰ ਜੋ ਵੀ ਕਾਰਵਾਈ ਕੀਤੀ ਜਾਵੇ, ਜੋ ਵੀ ਕੰਪਲੇਂਟ ਦਿੱਤੀ ਉਹਦੇ ਤੁਰੰਤ ਕਾਰਵਾਈ ਕਰਕੇ, ਤਾਂ ਕਿ ਇਹ ਜਿਹੜੇ ਸਬੂਤ ਹੈ ਆਲਰੇਡੀ ਖੁਰਦਬੁਰਦ ਕਰ ਚੁੱਕਾ ਤੇ ਹੋਰ ਨਾ ਕਰ ਸਕੇ। ਲਕਸ਼ਮਣ ਸਿੰਘ, ਲਕਸ਼ਮਣ ਹੈ ਨਾਲ ਦੀ ਦੁਕਾਨ ਹੈ ਕਾਦੀ ਹੈ? ਇਹ ਪੰਸਾਰੀ ਦੀ। ਕੀ ਕੰਮ ਕੀ ਕਰਦੇ ਹੈ? ਇਹ ਪੰਸਾਰੀ ਦਾ ਕੰਮ ਕਰਦੇ ਨੇ। ਇਹ ਅੰਦਰ ਜਿਹੜੀ ਪਟਾਸ਼ ਵੇਚਦੇ ਹੈ ਸਾਰੀ ਮਾਰਕੀਟ ਵੇਚਦੀ ਕਿ ਇਕੱਲੇ ਇਹੀ ਵੇਚਦੇ ਹੈ? ਇਹ ਤਾਂ ਪਹਿਲੀ ਵਾਰ ਦੇਖਿਆ ਜੀ। ਹੈ? ਪਹਿਲੀ ਵਾਰ ਦੇਖਿਆ। ਧਮਾਕਾ ਕਿੰਨਾ ਵੀ ਜ਼ਬਰਦਸਤ ਹੋਇਆ। ਜ਼ਬਰਦਸਤ ਸੀਗਾ, ਮੈਨੂੰ ਸਾਹ ਨਹੀਂ ਆਉਂਦਾ ਸੀ। ਅੱਛਾ, ਮਤਲਬ ਕਿ ਜਿਵੇਂ ਫੇਫੜਿਆਂ 'ਚ ਵੜ ਗਿਆ ਹੁੰਦਾ ਧੂੰਆਂ, ਇੰਨਾ ਜ਼ਹਿਰੀਲਾ ਧੂੰਆਂ ਸੀ ਅਤੇ ਕਿੰਨਾ ਤਾਂ ਬੰਦਾ ਸੀ ਉਹ ਸੁਲਝਿਆ ਹੋਇਆ ਪੂਰਾ। ਅੱਛਾ, ਕਹਿਣ ਦਾ ਮਤਲਬ ਕਿਵੇਂ ਸੀਰੀਅਸ ਹੈ ਕਿ ਹਾਲਤ ਕਿੱਦਾਂ ਉਹਦੀ? ਕਾਫੀ ਉਹਦੀ ਹਾਲਤ ਖਰਾਬ ਹੈ। ਸੀਰੀਅਸ ਹੈ? ਹਾਂ, ਜਿੱਦਾਂ ਸੀਰੀਅਸ ਤਾਂ ਨਹੀਂ ਕਹਿ ਸਕਦਾ, ਮਤਲਬ ਕਾਫੀ ਸੁਲਝਿਆ ਆ। ਅਤੇ ਮਾਰਕੀਟ 'ਚ ਤੁਸੀਂ ਤਲਾਹ ਨਹੀਂ ਦਿੱਤੀ ਡਾਣੇ ਨੂੰ ਵੀ ਇਹ ਇੱਦਾਂ ਦਾ ਕੰਮ ਕਰਦੇ ਹਨ ਕਿ ਨਹੀਂ? ਹੋਰ ਪਤਾ ਹੀ ਨਹੀਂ ਸੀਗਾ ਇਹੋ ਜਿਹਾ ਕੰਮ ਕਰਦਾ ਵਾ। ਅਤੇ ਕਦੋਂ ਪਤਾ ਲੱਗਿਆ ਜਦੋਂ ਬਲਾਸਟ ਹੋਇਆ? ਜਦੋਂ ਬਲਾਸਟ ਹੋਇਆ ਉਦੋਂ ਪਤਾ ਲੱਗਾ, ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ।
घबराहट पै गई जी, असं दुकाना बंद करते, लाइटा बंद करती, साढ़े अंदर धुआं ही धुआं हो गया, सानू सा लेना औखा हो गया। किन्ने बजे का वाकया है? समथिंग ले लो कि 7:30 पौनी 8 बजे। दुकान है? हाँ, मेरी नाल दुकान, मेरी फोटोग्राफी है। किन्ने समय तो बंदा काम कर रहा है? ये बंदा समथिंग 6 साल तो काम कर रहा है। ਹਜੇ ਸਾਡੇ ਕੋਲ ਕੰਪਲੇਂਟ ਆਈ ਨਹੀਂ ਹੈਗੀ, ਵੈਸੇ ਉੱਤੇ ਭੇਜਿਆ ਹੈਗਾ ਡਿਊਟੀ ਅਫਸਰ ਨੂੰ, ਕੋਈ ਸ਼ਾਰਟ ਸਰਕਿਟ ਹੋਇਆ ਲੱਗਦਾ ਹੈਗਾ, ਹਜੇ ਵੈਰੀਫਾਈ ਕਰਕੇ ਪਤਾ ਲੱਗੂਗਾ ਸ਼ਾਰਟ ਸਰਕਿਟ ਆ ਜਾਂ ਕੀ ਚੀਜ਼ ਹੈ। ਸਰ ਦੱਸਿਆ ਜਾਂਦਾ ਵੀ ਕਹਿੰਦੇ ਪਟਾਸ ਵੇਚਦੇ ਸੀ ਮਾਰਕੀਟ 'ਚ, ਨੇ ਵੀ ਦੱਸਿਆ ਉੱਤੇ ਮਾਰਕੀਟ 'ਚ ਵੀ ਅਸੀਂ ਗਏ ਸੀ, ਦੱਸਿਆ ਕਹਿੰਦੇ ਗੈਰ ਕਾਨੂੰਨੀ ਪਟਾਸ ਵੇਚਦੇ, ਅਗਰ ਜੇ ਉਹ ਮਾਮਲਾ ਸਾਹਮਣੇ ਆਉਂਦਾ ਕਾਰਵਾਈ ਕੀਤੀ? ਨਹੀਂ, ਉਹ ਮੁੰਡਾ ਮੌਕਾ ਆਈ ਉਹ ਗਿਆ ਮੌਕੇ 'ਤੇ, ਕੋਈ ਇਹੋ ਜਿਹੀ ਗੱਲ ਨਹੀਂ ਮਿਲੀ ਪਟਾਸ ਵਗੈਰਾ ਦੀ। ਹਾਂ, ਜੇ ਕੋਈ ਇਹੋ ਜਿਹੀ ਕਰਦਾ ਹੋਊਗਾ ਤਾਂ ਉਹਦੇ ਬਣ ਖਿਲਾਫ ਬਣ ਦੀ ਕਾਰਵਾਈ ਕੀਤੀ। ਕਿੰਨੇ ਲੋਕ ਜ਼ਖਮੀ ਹੋਏ ਸਰ? ਇੱਕ ਮੁੰਡਾ ਆ, ਉਹਦੇ ਹਲਕੇ ਹਲਕੀਆਂ ਲੱਗੀਆਂ ਨੇ ਸੱਟਾਂ। ਮੁੰਡਾ ਪੰਜਾਬੀ ਹੈ ਕਿ ਪ੍ਰਵਾਸੀ ਹੈ? ਇਹ ਹਜੇ ਉਹਨੂੰ ਪੁੱਛਦੇ ਹਾਂ, ਪੰਜਾਬੀ ਹੈ ਮੁੰਡਾ। ਪੰਜਾਬੀ? ਕਿੰਨੀ ਉਮਰ ਹੋਣੀ ਸਰ? ਹਜੇ ਕੁਛ ਨਹੀਂ ਪਤਾ, ਹਜੇ ਆਈ ਹੋ ਗਿਆ।